ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਪੰਜਾਬ 'ਚ ਰਹਿਣ ਵਾਲੇ ਹਰ ਛੋਟੇ ਮੋਟੇ ਸ਼ਹਿਰ ਅਤੇ ਕਸਬਿਆਂ ਦੇ ਮੁੰਡਿਆਂ ਦਾ ਇਹੀ ਸੁਪਨਾ ਹੁੰਦਾ ਕਿ ਪਲੱਸ ਟੂ ਕਰਕੇ ਚੰਡੀਗੜ੍ਹ ਐਡਮਿਸ਼ਨ ਲਵਾਂਗੇ ਕਮਰਿਆਂ 'ਚ ਰਹਾਂਗੇ ਅਤੇ ਨਜ਼ਾਰੇ ਲੁੱਟਾਂਗੇ ਇਹੀ ਸੋਚ ਕੇ ਇਹ ਮੁੰਡੇ ਚੰਡੀਗੜ੍ਹ ਆਏ ਕੇ ਪੀ ਬਰਾੜ ਅਤੇ ਸ਼ਰਨ ਪਾਲੀਵਾਲ ਇਹਨਾਂ ਦੀ ਜ਼ਿੰਦਗੀ ਦੀਆਂ ਲਹਿਰਾਂ ਬਹਿਰਾਂ 'ਚ ਜਵਾਰ ਭਾਟਾ ਆਉਣ ਵਾਲਾ ਜਾਣੀ ਕਿ ਹਾਈ ਟਾਈ ਹੁਣ ਬਾਕੀ ਉਹ ਨੀਲੀ ਛੱਤਰੀ ਵਾਲਾ ਜਾਣਦਾ ਉਸ ਜਵਾਰ ਭਾਟੇ ਦਾ ਇਹਨਾਂ ਦੀ ਜ਼ਿੰਦਗੀ 'ਤੇ ਕੀ ਅਸਰ ਪੈਣਾ ਸ਼ਰਮਾ ਜੀ ਦਾ ਫੋਨ ਆ ਗਿਆ ਸੀਗਾ ਕਹਿੰਦੇ ਮੁੰਡੇ ਚੰਗੇ ਹੈਗੇ ਆ ਮੈਂ ਕਿਹਾ ਠੀਕ ਹੈ ਕਿਰਾਇਆ ਸ਼ਿਰਾਇਆ ਟਾਈਮ ਤੇ ਦੇਣਗੇ ਆ ਫ੍ਰਿਜ ਠੰਡਾ ਪਾਣੀ ਪੀਓ ਬਰਫ ਜਮਾ ਹੋ ਜਾਓ ਮਰਜ਼ੀ ਕਰੋ ਆ ਪੁੱਤ ਅਲਮਾਰੀ ਵੇਖ ਬੜੇ ਚਾਹ ਨਾਲ ਬਣਾਈ ਸੀ ਮੈਂ ਸਾਰੀ ਬਾਹਰ ਦੀ ਕਰੋਕਰੀ ਆ ਡਾਇਨਿੰਗ ਟੇਬਲ ਤੇ ਖਾਓ ਪੀਓ ਆਰਾਮ ਕਰੋ ਆ ਬੈਡ ਹੈਗੇ ਯੂਜ਼ ਕਰ ਸਕਦੇ ਹੋ ਆ ਗੱਦੇ ਨੇ ਆ ਵੀ ਯੂਜ਼ ਮਾੜੇ ਜੇ ਗੰਦੇ ਹੈਗੇ ਆ ਤੁਸੀਂ ਥੋੜਾ ਬਹੁਤ ਐਡਜਸਟ ਕਰ ਲੈਣਾ ਚੱਲ ਆਪਣੇ ਵੀਰਾਂ ਨਾਲ ਸਫਾਈ ਸਫੂਈ ਕਰਾ पैसे एडवांस चाहिए बाबू जी बाद में आप लोग तो चले जाते हो मेरे पास रह जाती है दो चार शर्टे वो मुझे खुद को पहननी पड़ती है ले ला पैसे कितने नंबर कोठी से उठाने हैं भाई नंबर चू संधू पाजी वाली रहने दो रहने दो आ जाएंगे पैसे कोई बात नहीं आ जाएंगे पैसों की कोई चिंता नहीं लो भी होर गल्लां दियां गल्लां स्कूल तो कॉलेज कॉलेज तो यूनिवर्सिटी सारा कुछ बदल गया पर चाह ब्रेड ते चटनी सेम स्वाद सही गल है भाई ਬਾਈ ਅੱਜ ਗਲਾਸਾਂ ਪੂਰੀਆਂ ਕੱਲ ਤੋਂ ਸਹੇਲੀ ਤੇ ਮੋਹਰ ਲਾ ਦੇਣੀ ਐਨ ਪੱਕੀ ਪਹਿਲੀ ਮੰਨ ਲੈਣੀ ਆ ਬਾਅਦ ਚ ਐਵੇਂ ਰੌਲਾ ਪੈਂਦਾ ਰਹਿੰਦਾ ਉਹ ਖੜਾ ਹੋ ਜਾ ਕੀ ਹੋ ਗਿਆ ਕੰਗ ਹੈ ਪ੍ਰਧਾਨ ਦਾ ਰਾਈਟ ਹੈਂਡ ਉਹ ਚਾਚਾ ਚਾਹ ਨਾਲ ਪਰੌਂਠੇ ਭੇਜ ਹਾਂ ਵੀ ਨਿਊ ਐਡਮਿਸ਼ਨ ਹਾਂਜੀ ਆ ਜਾਓ ਇੱਧਰ ਆ ਜਾਓ ਲਾਈਨ ਬਣਾ ਲਓ ਆ ਜਾਓ ਵੈਰੀ ਗੁੱਡ ਹੋਸਟਲ ਨੰਬਰ ਕਿਹੜਾ ਹੋਸਟਲ ਨਹੀਂ ਵੀਰੇ ਬਾਹਰ ਰੂਮ ਰੈਂਟ ਤੇ ਲਿਆ ਸੈਕਟਰ ਤਾਂ ਹੋਊ ਕੋਈ 34 ਸੈਕਟਰ ਹੈ ਜੀ 22 ਨੰਬਰ ਕੋਠੀ ਹੈ ਕਿਹੜੀ 22 ਨੰਬਰ ਜੀ ਸੰਧੂ ਬਾਈ ਵਾਲੀ ਕੋਠੀ ਚ ਰਹਿੰਦੇ ਹੋ ਹਾਂਜੀ ਬਾਈ ਸਾਲੇ ਤੁਹਾਨੂੰ ਨਹੀਂ ਪਤਾ ਤੁਸੀਂ ਕਿੱਥੇ ਰਹੀ ਜਾਂਦੇ ਹੋ ਉਹ ਤਾਂ ਬਹੁਤ ਭਾਗਾਂ ਵਾਲੀ ਜਗ੍ਹਾ ਹੈ ਅਸੀਂ ਤਾਂ ਤਰਸਦੇ ਹੁੰਦੇ ਸੀ ਵੀ ਕਦੋਂ ਸੰਧੂ ਬਾਈ ਕਹੇ ਆ ਜਾਓ ਮਹਿਫਲ ਲਾਈਏ ਕੰਗ ਕਿਸੇ ਵੇਲੇ ਵੀ ਹਨੇਰੇ ਸਵੇਰੇ ਕੋਈ ਲੋੜ ਹੋਵੇ ਆ ਕੇ ਮਿਲ ਲਿਓ ਪਹਿਲ ਦੇ ਆਧਾਰ ਤੇ ਗੱਲ ਸੁਣੀ ਜਾਊਗੀ ਆ ਜਿੰਨਾ ਵੀ ਤਾਮਾ ਜਾਮਾ ਤੁਸੀਂ ਦੇਖ ਰਹੇ ਹੋ ਨਾ ਸਾਰਾ ਸੰਧੂ ਬਾਈ ਕਰਕੇ ਹੈ ਚਲੋ ਧਿਆਨ ਰੱਖਿਓ ਲੈ ਵੀ ਫਿਰ ਮਿੱਤਰਾ ਵੈਲਕਮ ਟੂ ਚੰਡੀਗੜ੍ਹ ਊ ਸ਼ਰਨਿਆ ਇੱਕ ਗੱਲੋਂ ਕੰਮ ਸਾਲਾ ਸੂਤ ਆ ਗਿਆ ਹੁਣ ਸੰਧੂ ਕੌਣ ਹੈ ਕੌਣ ਨਹੀਂ ਆਪਾਂ ਕੀ ਲੈਣਾ ਆਪਣੀ ਚੜਾਈ ਹੋ ਗਈ ਮੈਂ ਕਹਿਣਾ ਪੂਰੀ ਪਰ ਜਿਵੇਂ ਆਂਟੀ ਕਹਿੰਦੀ ਹੈ ਨਾ ਹੁਣ ਆ ਸੰਧੂ ਟੋਪ ਰਿਹਾ ਤਾਂ ਹੀ ਇੰਨੀ ਇੱਜ਼ਤ ਆਉਂਦੀ ਆ ਜਾ ਫਿਰ ਸੰਧੂ ਦੇ ਨਾਲ ਦਾ ਸੰਧੂ ਬਾਈ ਜਿੰਦਾਬਾਦ किस खुशी में जिंदाबाद के नारे लग रहे हैं किता थारा संधू किड़ा संधू भाई जी अरे बावड़े पूछ थारा फूफा एस ए एन टी आओ संधू ये बता अंग्रेजी मां मम्मी दी सौं जी सच्ची नहीं पता जी तू बता माई डियर बिग ब्रो आई कम टुडे न्यू किराएदार नो पता सच्ची जी अरे बावले पूछ गोली डालांगा कैसा निकलेगी कहां कहां से जो तो सलमान भाई ने भी बता रखा है जी भाई जी
वैसे तो संधु महाराज दुश्मन से, पर थारी शक्ल देख के यो बात तो पक्की से, तुम उसके ग्रुप के तो क्या, उसके गांव के भी नहीं लगते। नहीं लगे। नहीं। अठया मैं अबे आ यो नंबर ना अपना दिमाग में फीड कर लियो दोनों भाई, जो कभी भी संधू नामक आदमी की खबर तन्ने मिले फोन कर दियो, नहीं तो सोनू धक्का ऐसा धक्का कर देगा, जिंदगी धक्कम धक्का हो जाएगी दोनों की। हां जी कहा सी ना कि जवाहर भाटा आने वाला, कर लो पढ़ाइया लगते चंडीगढ़ दे, ओही गल होगी ना, घरों निकल दी चाची मत्थे लगी सी, कहा भी सीगा मेरी मम्मी ने भी जुत्ती झाड़ लाए मत्थे लगी माड़ी आ, पर किथे मैं सुड़दा यार, चल छड्ड हुण निकली आपा, चल चलिए। हुण ये कौन आया, जा देख जाके, तू देख ओदा कोई हैगा, चल दोनों देख दे, चल हुण तो भाई ओ हैगा कोई आ जाओ, कमाल यार चंडीगढ़ तो साले कुरियर वाले भी आप करते हैं, संधू दा ओ अग ला भाई इहनू बल्ले तेरे अगला, उत्थे साइन कीते डिंपी सिंह बराड़, सानू बूटा सिंह बराड़, जिन्ने संधू दे कारनामे सुन ले ना मेरा टब्बर राड़ देना अगले ने, अगला दे इह तां यार विआह दा कार्ड आ, सिमरन वर्ड्स मोंटी चिट्ठी भी आ विच, चिट्ठी पढ़ खां, राजवीर मैनू नहीं पता कि चिट्ठी तेरे तक पहुंचनी है या नहीं, पर मेरे कोल आखिरी उम्मीद यह चिट्ठी ही सी, तेरे जाण तो बाद पता लगा कि तू ठीक सी ते वीर जी गलत, उन्होंने अपने बिजनेस से मोंटी के पैसे रलाने लई मेरे रिश्ते का सहारा लिया, सिमरन चाची पै गया ना स्यापा, ओ यार भाई आ की आ हुण, तू दस की करिए, तू दस भाई, संधु कि धक्का भरावा अपने नहीं हाथ फिर खिंच के चल, एक बारी होर सोच ला, मैं तां कहना धक्के नूं ही फोन कर दिंदे आ, ओ खड़ जा यार पहला थोड़ा दिमाग खराब है, हाथ जोड़ के माफी है, मेरे तो आया नहीं जाना, मैं मुंडे भेज दू, नहीं मेरे चिट्ठी भी सी, चिट्ठी कौन लेके आना हुंदा बीमार बंदे कोले, चीकू लेके आई दे हुंदे है भाई, तुसी पढ़ो तो सही जी, आ देखो चक लो फिर मेनू, भाई वैसे मन गया थोड़ी यारी नू, ऐसे जी हाल भी भाई तुसी नाल तुर पे, और संधू भाई लई तां जान भी हाजरा, इहदा गल ही कुछ नहीं, कंग भाई हां इक गल करा यार, गुस्सा ना करियो, हां यार दो दिन होया सानू कमरे च आया नू, संधू संधू होई पई आ, कोई उहनू प्यार करदा है, कोई डरदा है, ते कोई गुस्सा करदा है,
ਭਾਈ ਸੰਧੂ ਹੈ ਕੌਣ ਚੱਕਰ ਕੀ ਆ ਜਿਵੇਂ ਦਰਿਆ ਦਾ ਜ਼ਿਕਰ ਕਰਨ ਤੋਂ ਪਹਿਲਾਂ ਕਿਨਾਰਿਆਂ ਦਾ ਜ਼ਿਕਰ ਕਰਨਾ ਜ਼ਰੂਰੀ ਹੁੰਦਾ ਨਾ ਉਵੇਂ ਸੰਧੂ ਕੱਲਾ ਨਹੀਂ ਸੀ ਦੋ ਹੋਰ ਸੀ ਉਹਦੇ ਨਾਲ ਅੱਖ ਬਾਜ ਦੀ ਦਿਮਾਗ ਚੀਤੇ ਦਾ ਤੇ ਕੀੜਾ ਲੀਡਰੀ ਦਾ ਹਰਿਆਲ ਤੇ ਦੂਜਾ ਸੀ ਗਿੱਲ ਪੰਗਾ ਖੜਾ ਕਰਕੇ ਆਪ ਬੈਠਣ ਵਾਲਾ ਯਾਰ ਕੱਲ ਤਾਂ ਮਜ਼ਾ ਆ ਗਿਆ ਡਾਂਸ ਤੇ ਨਾ ਪੂਰਾ ਸਵਾਦ ਲਿਆ ਯਾਰ ਗਰੇਲਾ ਹਾਂ ਆ ਮੁੰਡੇ ਆਪਣੇ ਕਾਲਜ ਦੇ ਹੋਏ ਓ ਯਾਰ ਤੂੰ ਕੀ ਲੈਣਾ ਕੀ ਖਾਏਗਾ ਫਿਰ ਗਾਲਾ ਕੁਛ ਕਰਾਰਾ ਜਾ ਦੱਸੋ ਕੁਛ ਆਰਡਰ ਕਰੀਏ ਓਏ ਆ ਜਲਦੀ ਜਲਦੀ ਵੀ ਆ ਕਿ ਬਸ ਚਿੜੀਆਂ ਉਡਾਉਣ ਲਈ ਰੱਖੀ ਹੈ ਤੇਰੇ ਵਰਗੇ ਤੋਤੇ ਵੀ ਉਡਾ ਦਿੰਦੀ ਆ ਕਿਉਂ ਚਾਹੀਦਾ ਕੁਛ ਅੱਛਾ ਹਾਂ ਚਾਹੀਦਾ ਕੀ 5 ਕਿਲੋ ਆਟਾ ਹੈਗਾ ਆਓ ਤੋਲੀ ਇਹਦਾ ਆਟਾ ਖੱਟ ਜੀ ਇੱਕ ਸੁੰਨੀ ਸੜਕ ਤੇ 100 ਦੀ ਸਪੀਡ ਤੇ ਇੱਕ ਜੀਪ ਜਾ ਰਹੀ ਆ ਤੇ ਜੱਟ ਪੂਰਾ ਗੁੱਸੇ ਚ ਹੈ ਅੱਛਾ ਇਹ ਹੈ ਸੰਧੂ ਬਾਈ ਇਹ ਤਾਂ ਸਾਲਿਓ ਮੈਂ ਆ ਓ ਯਾਰ ਬਾਈ ਇਹ ਦੱਸ ਸੰਧੂ ਕਿੱਥੇ ਆ ਉਸੇ ਨੂੰ ਲੈ ਚੱਲਿਆ ਸੰਧੂ ਦੀ ਜ਼ਿੰਦਗੀ 3 ਬੰਬੂਆਂ ਤੇ ਖੜੀ ਸੀ ਮਾਪੇ ਰਜਾਈ ਤੇ ਯਾਰ ਸੰਧੂ ਬਾਈ ਗਿੱਲ ਦੇ ਕੁੱਟ ਪਈ ਜਾਂਦੀ ਹੈ ਆਪਾਂ ਬਾਈ ਚੱਲੀਏ ਛੇਤੀ ਛੇਤੀ
यूनिवर्सिटी ਦੇ ਵਿੱਚ ਸਿਰਫ ਦੋ ਹੀ ਚੀਜ਼ਾਂ ਚੱਲਦੀਆਂ ਨੇ, ਇੱਕ ਕਿਤਾਬਾਂ ਤੇ ਦੂਜਾ ਸੰਧੂ ਦਾ ਨਾਮ। मैं तो आड़े तिना तो बहुत परेशान हूं। तो अनु किन्नी बार समझाया कि जे इस यूनिवर्सिटी च पढ़ना तो तरीके ना रहो, पर तो अनु कुछ समझ ही नहीं आती। हर रोज लड़ाइयां झगड़े, वो थोड़ा खून ज्यादा उबाले मारता है। हां बोले हैमी मीटिंग जी चंद्र बाद कर दो। देख गरीबा कितने ये ना होवे कि तो रस्टिकेट करके मैं तो उबाले ठंडे कर दिया। जी सर। एक गल होर, इलेक्शन आने वाले ने, यूनिवर्सिटी च मैनू ये सब कुछ नहीं चाहिए। डू यू अंडरस्टैंड? जी सर। गेट आउट। थैंक यू जी। गरेवाला इनू कहते हैं यारी, देखे किमें उड़े से कैंसी को भरिया वांगू। तू कोले खड़े ने हाथ भी नहीं लाया। तेरा केड़ा पहला सी, हर तीजे दिन सिंह फसाई रखदा भी संधू हैगा। ओ जा संधू आ दिमागो पैदल। शुगर है दिमाग तो पैदल है, दिल तो नहीं। तेरे जे आही लक्षण रहे ना किसी दिन कसूते फसांगे। ओ यार तू सीधा क्यों नहीं कहंदा कि तू डरता है? ओ मैं डरदा नहीं, जदों खड़ूंगा पहाड़ वांगू खड़ू, किसी दे हलाया नहीं हिलदा। फिर मैं भी थोड़ी आई आपदे सिर ते लूंगा, संधू दी वेट नहीं करदा। ओ चुंजे ने चावल मारिया साले ने। मैनू पता कितने बैठा होता तो लिया रात दा। ओ यार क्यों यार, रमन दी गल रोमी नाल है, गोल गप्पे लक्की ना खांदी फिरदी। मेरा दिल करदा है मैं ना रोमी नूं उंगल ला के ना लक्की ना लड़ा दे। गगन नूं कहदा तंदरा रमन प्यार तां तैनूं कर दिया ओए। भाई मैं डील नूं कुछ नहीं दस्या। असीं कहड़ा तैनूं पुछिया? तेनूं मैनर्स है कि नहीं पागल जिहा? यूनिवर्सिटी विच कोई है कुछ करदा? तू आके इस विचारे नूं थप्पड़ मारिया, आर यू मैड? हुण की देखदे बिटर बिटर, कच्छा पा के यूनिवर्सिटी दे विच आ जांदे आ? शर्म आउंदी है कि नहीं? अपने विच जोर ज्यादा है ना, तां इहदा मतलब आ तां नहीं कि इस विचारे दी जान कढ लो। शक्ल तां वेख उस विचारे दी। ओए, कुछ समझ आया? चलो निकलो हुन। तेज सी संधू दी सिमरन, जिन्हों देख के संधू दे दिल दी धड़कन वध गई, ते सानू फिर डॉक्टर कोल लेके जाना पिया। डॉक्टर साहब आई कहानी साहब च? 15 साल दे मेरे करियर च पहली बार ऐसा केस आया। बीमारी है भी, बीमारी लग भी नहीं रही। बीमारी की है? असी तो आप हैरान हैं डॉक्टर साहब, जेड़ा बंदा किसी नूं बोलन नहीं दिंदा सी, एक कुड़ी दीआं गालां खा के बोलना ही हट गया। ये तो दूजिआं दी कंड झड़न वाला बंदा जी, एक कुड़ी दी कंड झड़ गई। अच्छा कुड़ी दा चक्कर है, पहला दस्या करो यार, फिर तो हवा चलदी होऊ, वाल भी उड़दे होणगे, सारा कुछ रुक गया होणा, सिर्फ ओही दिसदी होणी है। मैड यू आर। सो सिंपल, मैं भी आखा केड़ी बीमारी रह गई, हुण जद कदे भी कुड़ी इहदे कोले आवे इहदा दिल जोर जोर दी धड़के, आ बोली जदे दी जीभ दे थले रख देनी। ओके जाते हुए प्लीज फीस दे के जाए। सिमरन यार तू संधू नूं किन्ना वातावा बोली, मैनूं बिल्कुल चंगा नहीं लगा। He's very nice guy यार, मैं तो फर्स्ट ईयर तो उन्हें जानती हूँ, उन्हें कदे भी किसी कुड़ी वाल आँख चक के नहीं देखा। ओए तू किन्नी आँखें नहीं चकदा,
ਉਹ ਤਾਂ ਮੈਨੂੰ ਭੂਰੀ ਜਾਂਦਾ ਸੀ ਕਮਲਿਆਂ ਵਾਂਗੂ ਆਏ ਫਿਰ ਤਾਂ ਗਿਆ ਸੰਧੂ ਕੰਮੋ ਸੀਰੀਅਸਲੀ ਯਾਰ ਬਹੁਤ ਚੰਗਾ ਮੁੰਡਾ ਆ ਨਾਲੇ ਜਿਹਦੇ ਕਰਕੇ ਤੂੰ ਉਹਨੂੰ ਬੋਲੀ ਆ ਨਾ ਉਹ ਤਾਂ ਹੈ ਹੀ ਚਿੱਤਰਾਂ ਦਾ ਯਾਰ ਚੁੰਝ ਚੁਗਲਖੋਰ ਕਿਸੇ ਥਾਂ ਦਾ ਸਾਰਾ ਦਿਨ ਇੱਧਰ ਉੱਧਰ ਦੀਆਂ ਚੁਗਲੀਆਂ ਲਾਉਂਦਾ ਰਹਿੰਦਾ ਨਾਲੇ ਜੇ ਕਿਤੇ ਸੰਧੂ ਦੀ ਥਾਂ ਤੇ ਮੈਂ ਹੁੰਦੀ ਨਾ ਦੋ ਚਾਰ ਛਿੱਤਰ ਹੋਰ ਮਾਰਦੀ ਅੱਛਾ ਫਿਰ ਤਾਂ ਗਲਤ ਕੀਤਾ ਮੈਂ ਮੈਨੂੰ ਸੰਧੂ ਨੂੰ ਏਦਾਂ ਨਹੀਂ ਬੋਲਣਾ ਚਾਹੀਦਾ ਸੀ ਸੌਰੀ ਯਾਰ ਟੋਲੀ ਸੌਰੀ ਮੈਨੂੰ ਨੀ ਸੰਧੂ ਨੂੰ ਬੋਲ ਜਾਵੇ ਕੱਛਾ ਪਾ ਕੇ ਯੂਨੀਵਰਸਿਟੀ ਦੇ ਵਿੱਚ ਆ ਜਾਂਦੇ ਆ ਸ਼ਰਮ ਆਉਂਦੀ ਕਿ ਨਹੀਂ ਆਪਣੇ ਵਿੱਚ ਜ਼ੋਰ ਜ਼ਿਆਦਾ ਹੈ ਨਾ ਤਾਂ ਇਹਦਾ ਮਤਲਬ ਆ ਤਾਂ ਨਹੀਂ ਕਿਸ ਵਿਚਾਰੇ ਦੀ ਜਾਨ ਕੱਢ ਲਓ ਸ਼ਕਲ ਤਾਂ ਵੇਖ ਉਸ ਵਿਚਾਰੇ ਦੀ ਓਏ ਸੰਧੂ ਵੇਖ ਹਵਾ ਨਾਲ ਮੇਰੇ ਵਾਲ ਵੀ ਉੱਡ ਰਹੇ ਹੁਣ ਤੱਕ ਕਿੱਥੇ ਸੀ ਯਾਰ ਸੰਧੂ ਓ ਸੰਧੂ ਕੀ ਹੋ ਗਿਆ ਤੈਨੂੰ ਸੰਧੂ ਦਾ ਦੂਜਾ ਬੰਬੂਰ ਜਾਈ ਟੁੱਟ ਚੁੱਕਾ ਸੀ ਤੇ ਬਲਦ ਪੰਜਾਲੀ ਨਾਲ ਜੁੜ ਚੁੱਕਾ ਸੀ ਓ ਰੇਡੀਓ ਉੱਠੋ ਠੀਕ ਆ ਤੂੰ ਗੋਲੀ ਤਾਂ ਨਹੀਂ ਰਿਐਕਸ਼ਨ ਕਰ ਗਈ ਕਿਉਂ ਇੱਕ ਤਾਂ ਤੂੰ ਸਜੇ ਉੱਠਿਆ ਬੈਠਾ ਦੂਜਾ ਅੱਜ ਮੈਨੂੰ ਚਾਹ ਬਣਾਉਣ ਵਾਸਤੇ ਨਹੀਂ ਕਿਹਾ ਤੂੰ ਚਾਹ ਤੁਹਾਡੀ ਬਣਾਤੀ ਮੈਂ ਤੇ ਤੇਰੇ ਆਂਡੇ ਵਾਲੇ ਪਏ ਨੇ ਫਟਾਫਟ ਉੱਠੋ ਤੇ ਕਾਲਜ ਆਓ ਪਿੰਡੋਂ ਆਪਾਂ ਪੜ੍ਹਨ ਲਈ ਆਏ ਹਾਂ ਸੌਣ ਲਈ ਨਹੀਂ ਸਮਝੇ ਇੱਕ ਮਿੰਟ ਆ ਸ਼ੀਸ਼ੀ ਲੈ ਜਾ ਕੁੜੀ ਕਾੜੀ ਮਿਲ ਜਾਂਦੀ ਫਿਰ ਕਈ ਵਾਰੀ ਮੇਰੇ ਵੀਰ ਚੁੰਝ ਕੁਮਾਰ ਜੀ ਓਏ ਯਾਰ ਤੂੰ ਚੁਗਲੀਆਂ ਨਾ ਕਰਿਆ ਕਰ ਐਵੇਂ ਕਿਸੇ ਨੂੰ ਗੁੱਸਾ ਲੱਗ ਜੂ ਤੇ ਗੁੱਸੇ ਚ ਬੰਦੋ ਮਾਰ ਨਹੀਂ ਰਿਹਾ ਸਮਝਾ ਰਿਹਾ ਹੈ ਮੇਰੀ ਗੱਲ ਸੁਣ ਤੁਹਾਨੂੰ ਕੁਝ ਜ਼ਿਆਦਾ ਹੀ ਬੋਲ ਦਿੱਤਾ ਮੈਨੂੰ ਪਤਾ ਹੀ ਨਹੀਂ ਸੀ ਕਿ ਇਹ ਮੁੰਡਾ ਬਹੁਤ ਵੱਡਾ ਚੁਗਲਖੋਰ ਆ ਪਰ ਤੁਸੀਂ ਵੀ ਅੱਗੇ ਤੋਂ ਖਿਆਲ ਰੱਖੋ ਨਾ ਹਰ ਗੱਲ ਥੱਪੜ ਦੇ ਨਾਲ ਕੀਤੀ ਜਾਵੇ ਇਹ ਜ਼ਰੂਰੀ ਤਾਂ ਨਹੀਂ ਪਿਆਰ ਨਾਲ ਵੀ ਹੋ ਸਕਦੀ ਹੈ ਹਾਂਜੀ ਪਿਆਰ ਨਾਲ ਹੀ ਸਮਝਾ ਰਿਹਾ ਸੀ ਜੀ ਹੁਣ ਜੀ ਜੀ ਕਰਕੇ ਮੈਨੂੰ ਸ਼ਰਮਿੰਦਾ ਨਾ ਕਰੋ ਮੈਂ ਸੁਣਿਆ ਹੈ ਕਿ ਤੂੰ ਸਟੂਡੈਂਟ ਦਾ ਬੜਾ ਖਿਆਲ ਰੱਖਦੇ ਫਿਰ ਮੇਰਾ ਵੀ ਰੱਖੋ ਕੌਫੀ ਪਿਆਓ ਚਲੋ ਹੈ ਜੀ ਕੌਫੀ ਫਿਰ ਜੀ ਜੀ ਹੁਣ ਇਹਦੀ ਲੋੜ ਨਹੀਂ ਪੈਣੀ ਡੋਲੀ ਮੈਨੂੰ ਕਹਿੰਦੀ ਸੀ ਕਿ ਤੂੰ ਕੁੜੀਆਂ ਵੱਲ ਅੱਖ ਵੀ ਨਹੀਂ ਚੱਕ ਕੇ ਵੇਖਦਾ ਹਾਂਜੀ ਕਿਉਂ ਕੁੜੀਆਂ ਨੂੰ ਪਸੰਦ ਨਹੀਂ ਕਰਦਾ ਹੁਣ ਤਾਂ ਕਰਦਾ ਜੀ ਪਰ ਸਾਰੀਆਂ ਨੂੰ ਨਹੀਂ ਫਿਰ ਕਿੰਨੀਆਂ ਨੂੰ ਕਿੰਨੀਆਂ ਕੁੰਨੀਆਂ ਨੇ ਜੀ ਸਿਰਫ ਤੁਹਾਨੂੰ ਐਕਚੁਅਲੀ ਜੀ ਮੈਂ ਤਾਂ ਬਹੁਤਾ ਹੀ ਦੇਸੀ ਜਿਹਾ ਬੰਦਾ ਆਸ਼ਕੀ ਵਾਲਾ ਫਾਰਮੂਲਾ ਜਿਹਾ ਤਾਂ ਮੈਨੂੰ ਸੂਤ ਹੀ ਨਹੀਂ ਬੈਠਦਾ ਮੈਂ ਸੌਂ ਖਾਨਾ ਜੀ ਮੈਨੂੰ ਤਾਂ ਡਾਕਟਰ ਕੋਲ ਜਾ ਕੇ ਪਤਾ ਲੱਗਿਆ ਜੀ ਵੀ ਮੈਨੂੰ ਪਿਆਰ ਹੋ ਗਿਆ ਭੂਆ ਹੁਣੀ ਤਾਂ ਪਿੰਡੋਂ ਮੇਰਾ ਪਤਾ ਲੈਣ ਲਈ ਵੀ ਨਿਕਲ ਪਏ ਸੀ ਸੰਧੂ ਹਾਂਜੀ ਤੂੰ ਨਾ ਬਹੁਤ ਕੈਂਟ ਆ ਹਾਂਜੀ ਹਾਂਜੀ ਤੁਹਾਡੇ ਅੰਦਰ ਪੱਖਾ ਤਾਂ ਨਹੀਂ ਚੱਲਣ ਲੱਗ ਗਿਆ ਜੀ
ਤੁਹਾਡੇ ਵਾਲ ਹਵਾ 'ਚ ਉੱਡਣ ਲੱਗ ਗਏ। ਜਦੋਂ ਪਿਆਰ ਹੋ ਜਾਂਦਾ ਨਾ, ਵਾਲ ਆਪੇ ਹੀ ਉੱਡਣ ਲੱਗ ਜਾਂਦੇ ਨੇ। ਮੇਰੇ ਸ਼ਹਿਰ ਦੀ ਸਭ ਤੋਂ ਚੰਗੀ ਖੁਸ਼ਬੂ ਤੇਰੇ ਕੋਲੋਂ ਸੰਗ ਗਈ, ਨੀ ਤੂੰ ਮੁਰਦੇ ਜ਼ਿੰਦਾ ਕਰ ਦੇਂਗੀ ਜੇ ਕਬਰਾਂ ਕੋਲੋਂ ਲੰਘ ਗਈ। ਕਿਆ ਜਜ਼ਬਾਤਾਂ ਨੂੰ ਬਿਆਨ ਕਰੇ, ਮੈਂ ਵਾਰੇ ਜਾਵਾਂਗਾ ਲਬ ਤੋਂ। ਕਿਆ ਜਜ਼ਬਾਤਾਂ ਨੂੰ ਬਿਆਨ ਕਰੇ, ਮੈਂ ਵਾਰੇ ਜਾਵਾਂਗਾ ਲਬ ਤੋਂ। ਮੇਰਾ ਜੀ ਕਰਦਾ ਮੈਂ ਤੇਰੇ ਲਈ ਇੱਕ ਸ਼ੇਰ ਲਿਖਵਾਂ ਗਾਲਿਬ ਤੋਂ। ਮੇਰਾ ਜੀ ਕਰਦਾ ਤੇਰੇ ਲਈ ਇੱਕ ਸ਼ੇਰ ਲਿਖਵਾਂ ਗਾਲਿਬ ਤੋਂ। ਕਿਆ ਜਜ਼ਬਾਤਾਂ ਨੂੰ ਗਾਲ ਕਰੇ ਮੈਂ ਵਾਰੇ। ਚਰਚਾ ਹੋਣੀ ਸਿਰ ਤੋਂ ਪੈਰਾਂ ਦੇ ਤੱਕਣੀ, ਕੀ ਤੇਰੇ ਵਿੱਚ ਖਾਸ ਤੈਨੂੰ ਦੱਸਣਾ ਮੈਂ। ਤੇਰੇ ਹੁਸਨ ਦੀ ਚਰਚਾ ਹੋਣੀ ਸਿਰ ਤੋਂ ਪੈਰਾਂ ਦੇ ਤੱਕਣੀ, ਕੀ ਤੇਰੇ ਵਿੱਚ ਖਾਸ ਤੈਨੂੰ ਦੱਸਣਾ ਮੈਂ। ਸਭ ਕੁਝ ਦੱਸਦੇ ਦੱਸਦੇ ਮੈਂ ਕਿੰਨਾ ਸ਼ਰਮਾਵਾਂਗਾ ਲਬ ਤੋਂ। ਮੇਰਾ ਜੀ ਕਰਦਾ ਮੈਂ ਤੇਰੇ ਲਈ ਇੱਕ ਸ਼ੇਰ ਲਿਖਵਾਂਗਾ ਲਬ ਤੋਂ। ਕਿਆ ਜਜ਼ਬਾਤਾਂ ਨੂੰ ਗਾਲ ਕਰੇ ਮੈਂ ਵਾਰੇ। ਅੰਨੇ ਅੱਖਾਂ ਖੋਲਣ ਲੱਗੇ, ਥਾਂ ਥਾਂ ਤੈਨੂੰ ਟੋਲਣ ਲੱਗੇ, ਨੀ ਵੇਖ ਕੇ ਤੈਨੂੰ ਹੱਸਦੀ ਨੂੰ ਮੇਰੇ ਸ਼ਹਿਰ ਦੇ ਗੁੰਗੇ ਬੋਲਣ ਲੱਗੇ। ਹਾਲੇ ਤਾਲੀ ਕਾ ਮਾਰੇ ਬਸਿਓ ਕੋਰੇ ਕਾਗਜ਼ ਤੇ, ਲਿਖਣਾ ਨਹੀਂ ਆਉਂਦਾ ਹਾਲੇ ਤਾਲੀ ਕਾ ਮਾਰੇ ਬਸਿਓ ਕੋਰੇ ਕਾਗਜ਼ ਤੇ, ਇਸ ਜਾਨੀ ਨੂੰ ਲਿਖਣਾ ਨਹੀਂ ਆਉਂਦਾ। ਤਾਂ ਹੀ ਮੇਰੇ ਦਿਲ ਦੀਆਂ ਗੱਲਾਂ ਤੈਨੂੰ ਮੈਂ ਸਮਝਾਵਾਂਗਾ ਲਬ ਤੋਂ। ਮੇਰਾ ਜੀ ਕਰਦਾ ਮੈਂ ਸ਼ੇਰ ਲਿਖਵਾਂਗਾ ਲਬ ਤੋਂ। ਮੇਰਾ ਜੀ ਕਰਦਾ ਤੇਰੇ ਲਈ ਇੱਕ ਸ਼ੇਰ ਲਿਖਵਾਂਗਾ ਲਬ ਤੋਂ। ਕਿਆ ਜਜ਼ਬਾਤਾਂ ਨੂੰ ਬਿਆਨ ਕਰੇ ਮੈਂ ਵਾਰੇ। ਸਹੀ ਗੱਲ ਕਹਿੰਦੇ ਬਾਈ ਮੁੰਡੇ, ਇਹ ਬੱਗੇ ਦੇ ਨਾ ਤੌਰ ਤਰੀਕੇ ਜੇ ਬਦਲੇ ਹੋਏ ਆ। ਸਾਲਾ ਸਿੱਧੇ ਮੂੰਹ ਗੱਲ ਹੀ ਨਹੀਂ ਕਰਦਾ ਕਿਸੇ ਨਾਲ, ਸਾਨੂੰ ਤਾਂ ਐ ਵੀ ਤੁਸੀਂ ਸਾਰਿਆਂ ਨੇ ਉਹਨੂੰ ਪ੍ਰਧਾਨ ਬਣਾਇਆ ਤਾਂ ਕਰਕੇ ਝੱਲੀ ਜਾਂਦੇ ਆ। ਹੋਰ ਕੀ ਯਾਰ, ਅੱਜ ਕੱਲ ਤਾਂ ਹੱਥ ਵੀ ਐਂ ਬਣਾਉਂਦਾ ਢਾਈ ਜੀ ਉਂਗਲਾਂ ਨਾਲ ਇਹ ਕਰਕੇ। ਸੰਧੂ ਗੇਮ ਵਾਲੇ ਮੁੰਡਿਆਂ ਦੀ ਵੀ ਕੰਪਲੇਂਟ, ਖਾਣਾ ਉਹਨਾਂ ਨੂੰ ਸਹੀ ਨਹੀਂ ਮਿਲਦਾ। ਉਹਦਾ ਹਿੱਸਾ ਹੈ ਸਾਈਕਲ ਸਟੈਂਡ 'ਚ, ਮੈਸੇਜ ਪੈਸੇ ਕਮਾਉਂਦਾ ਅਗਲਾ, ਨਾਲੇ ਅੱਜ ਕੱਲ ਮੌਂਟੀ ਦੀ ਬੋਲੀ ਬੋਲਦਾ। Thank you.
भाई ठीक हो? सब ठीक है बगिया, तू ठीक नहीं लगता। क्यों की गल होगी भाई? ऐतकी वोटां च कौन खड़ा हो रहा तेरे खिलाफ? भाई मैं ही खड़ा हो रहा सर्वसम्मति नाल, मोंटी वर्ग भी अपने नाल ही ने। बह जा इत्थे नहीं, वोटां च बह जा। क्यों? जो हथी लाए बूटे दे कंडे लगन लग जाना तां उहनूं छांगना जरूरी हो जाता, समझिया? पर फिर कौन खड़ू? जिहदा समा ठीक हुंदा ना काला उहदे नाल ठीक हुंदा। मतलब की सर्वसम्मति नहीं पार्टी बाजी होगी। बिल्कुल भाई, जग्गे भाई का आशीर्वाद, थोड़ी सपोर्ट मेरी जेत तां वट्टे पई है। तेरी नहीं मोंटी दी। राह दे विच बैठी होई होनी जान के दुल्ले आवे टो। वो दूजे दा नां की सी? संधु। संधु आवे टो किरा चकाई आहण के। सुरिंदर जी
ਲੈ ਜਾਓ ਜੀ ਮੇਰੇ ਸੋਹਣੇ ਪੁੱਤਰ ਨੂੰ ਤੇ ਗੇਮ ਖੇਡਣ ਦਿਓ ਹੁਣ ਤਾਂ ਖਾਣਾ ਡਨ ਹੋ ਗਿਆ ਬਾਏ ਪਾਪਾ ਬਾਏ ਓਏ ਕਾੜਿਆ ਤੈਨੂੰ ਕਿੰਨੀ ਵਾਰ ਕਿਹਾ ਬੱਚਿਆਂ ਸਾਹਮਣੇ ਇਹੋ ਜਿਹੀ ਗੱਲਾਂ ਨਹੀਂ ਕਰੀਦੀਆਂ ਗਲਤ ਅਸਰ ਪੈਂਦਾ ਸਮਝਿਆ ਅੰਦਰ ਭੰਬੜ ਉੱਠ ਖੜਦਾ ਬਥੇਰੀਆਂ ਠੰਡੀਆਂ ਚੀਜ਼ਾਂ ਖਾਂਦਾ ਪਰ ਸਾਡੀ ਗਰਮੀ ਜਾਂਦੀ ਨਹੀਂ ਦੱਸ ਭਾਈ ਜੀ ਉਹ ਪ੍ਰਧਾਨਗੀ ਵਾਲਾ ਰੌਲਾ ਉਹ ਰੌਲਾ ਤੇ ਬਈ ਸਾਫ ਸਿੰਪਲ ਜੀ ਗੱਲ ਹੈ ਇਲੈਕਸ਼ਨ ਹੋ ਰਹੇ ਜਿੱਤੇਗਾ ਉਹੀ ਜਿਹੜਾ ਸਟੂਡੈਂਟਸ ਦੇ ਦਿਲ ਤੇ ਰਾਜ ਕਰਦਾ ਹੋਵੇ ਤੇ ਹਿੰਮਤ ਤਾਂ ਤੁਹਾਨੂੰ ਕਰਨੀ ਪਊ ਬਈ ਮੈਂ ਤਾਂ ਆਪਣੇ ਟਾਈਮ ਤੇ ਆਪਣੇ ਹੀ ਦਮ ਤੇ ਪ੍ਰਧਾਨਗੀ ਕੀਤੀ ਹੈ ਤੇ ਹੁਣ ਚਾਹੁਣਾ ਮੁੰਡੀ ਕਰੇ ਮੈਂ ਖੜਾ ਨਾ ਫਰੰਟ ਤੋਂ ਨਹੀਂ ਫੁੱਲ ਸਪੋਰਟ ਬੈਕ ਤੋਂ ਮੀਟਿੰਗ ਬੁਲਾਓ ਸਿਮਰਨ ਤੈਨੂੰ ਪਤਾ ਆਹ ਗਿੱਲ ਅੜ ਗਏ ਸਾਰੇ ਮੇਰੇ ਤੇ ਤਵਾ ਲਾਉਂਦੇ ਰਹਿੰਦੇ ਆ ਕਹਿੰਦੇ ਸਿਮਰਨ ਨੇ ਸੰਧੂ ਦੀ ਬੋਲਤੀ ਬੰਦ ਕਰਾਤੀ ਤੇ ਸਾਰੇ ਤੈਨੂੰ ਸੰਧੂ ਸੰਧੂ ਹੀ ਕਹਿੰਦੇ ਆ ਨਹੀਂ ਘਰੇ ਤਾਂ ਰਾਜਵੀਰ ਕਹਿੰਦੇ ਫਿਰ ਮੈਂ ਵੀ ਰਾਜਵੀਰ ਹੀ ਬੁਲਾਵਾਂਗੀ ਸੰਧੂ ਤਾਂ ਬਾਹਲੇ ਵਾਸਤੇ ਆ ਨਾ ਘਰਦਿਆਂ ਵਾਸਤੇ ਰਾਜਵੀਰ ਅੱਛਾ ਜੀ ਆਪ ਜੀ ਘਰ ਤੱਕ ਪਹੁੰਚ ਗਏ ਜੀ ਬਿਲਕੁਲ ਕੋਈ ਸ਼ੱਕ ਸ਼ੱਕ ਤਾਂ ਕੋਈ ਨੀ ਪਰ ਅਸੀਂ ਦੇਸੀ ਬੰਦੇ ਆ ਜਟਕਾ ਫੈਮਿਲੀ ਖੇਤੀਬਾੜੀ ਕਰਨ ਵਾਲੇ ਤੀਹ ਤੀਹ ਬਈਆਂ ਦੀ ਰੋਟੀ ਜਾਂਦੀ ਹੈ ਖੇਤ ਨੂੰ ਆਪ ਜੀ ਸ਼ਹਿਰੀ ਬੱਚੇ ਰਾਜਵੀਰ ਤੈਨੂੰ ਪਤਾ ਮੈਨੂੰ ਪਿੰਡ ਬਹੁਤ ਪਸੰਦ ਆ ਇਹ ਸ਼ਹਿਰ ਦੀ ਭੱਜ ਦੌੜ ਵਾਲੀ ਲਾਈਫ ਮੈਂ ਲਾਈਕ ਨਹੀਂ ਕਰਦੀ ਤੂੰ ਖੇਤੀ ਕਰੇ ਮੈਂ ਰੋਟੀ ਲੈ ਕੇ ਆਵਾਂ ਸੱਚ ਅ ਪੀਸਫੁਲ ਲਾਈਫ ਤੂੰ ਆਪਣੇ ਮੰਮੀ ਡੈਡੀ ਨਾਲ ਗੱਲ ਕਰ ਲਾ ਗੱਲ ਗੁੱਲ ਕੀ ਕਰਨੀ ਹੈ ਸਾਡੇ ਪਾਪੇ ਨੇ ਤਾਂ ਕਹਿ ਦੇਣਾ ਜੇ ਮੰਨਦੀ ਹੈ ਤਾਂ ਠੀਕ ਆ ਨਿਗੜ ਕੇ ਲੈ ਨਹੀਂ ਮੈਂ ਚਾਹੁੰਦੀ ਹਾਂ ਤੂੰ ਮੇਰੇ ਘਰਦਿਆਂ ਨੂੰ ਆ ਕੇ ਮਿਲ ਜ਼ਰੂਰ ਮਿਲਾਂਗੇ ਪਰ ਸਹੀ ਟਾਈਮ ਹੁਣ ਚਾਹੁੰਦੇ ਆ ਭਾਈ ਤੁਸੀਂ ਸਰਬ ਸੰਮਤੀ ਨਾਲ ਮੰਟੀ ਨੂੰ ਪ੍ਰਧਾਨ ਬਣਾਓ ਮੌਜੂਦਾ ਪ੍ਰਧਾਨ ਬੱਗਾ ਵੀ ਇਹੀ ਚਾਹੁੰਦਾ ਤੇ ਤੁਸੀਂ ਵੀ ਸਾਰੇ ਹਾਮੀ ਭਰੋ ਜੇ ਤੁਹਾਨੂੰ ਕਿਸੇ ਨੂੰ ਵੀ ਕੋਈ ਵੀ ਲੋੜ ਹੋਵੇ ਤਾਂ ਕਾਲਾ ਖੜਾ ਉਹ ਤਾਂ ਠੀਕ ਆ ਜੀ ਪਰ ਬਾਈ ਹੋਰਾਂ ਦੀ ਹਾਮੀ ਵੀ ਤਾਂ ਜ਼ਰੂਰੀ ਆ ਕਿਹੜੇ ਬਾਈ ਵਰਗੇ ਹੋਏ ਤੇ ਬਹਿ ਜਾ ਤੂੰ ਤੇ ਬੱਗਾ ਨੋਟ ਨਾ ਇਕੱਠੇ ਕਰੋ ਅਕਲ ਇਕੱਠੀ ਕਰੋ ਜਿਹਦੇ ਤੇ ਜੀ ਐਸ ਟੀ ਵੀ ਨਹੀਂ ਲੱਗਦੀ ਤੇ ਇਹ ਗੱਲ ਦਿਮਾਗ ਚੋਂ ਕੱਢ ਦੇ ਕਿ ਮੈਂ ਬਹਿ ਜੂੰਗਾ ਗੱਲ ਸੁਣੋ ਏ ਬਿਠਾਉਣਾ ਮੈਨੂੰ ਬਹੁਤ ਚੰਗੀ ਤਰ੍ਹਾਂ ਆਉਂਦਾ ਅਸੀਂ ਆਪਣੀ ਮਰਜ਼ੀ ਨਾਲ ਉੱਠਦੇ ਹਾਂ ਤੇ ਮਰਜ਼ੀ ਨਾਲ ਬਹਿੰਦੇ ਹਾਂ
साड़ी मर्जी तो बिना सानू बिठाने वाला हले तक कोई जमया नहीं मुके। मैनू लगता संधुआ तू एवं माड़ा समाज चोर उचक के पैदा करता है ते यूनिवर्सिटियां आपको वोटिंग करो शांति नाल बल्कि दोवें तेरा इन्नी तैयारी करो कि सामने वाले भी हार पक्की है ते लड़ाई में तैयारी करो। असी जेड़ा काम भी कर दिया ना तैयारी नाल ही कर दिया। तेरा गल सुन कर की गल मोंटी का नाम ठीक नहीं लगे प्रधानगी ले गिदड़ दे शेर दी खल पाउण नाल गिदड़ शेर नहीं बनता। कार दी कट्टी ते गुस्से दी कोई डिग्री नहीं हुंदी जिन्ना बच सकदे हो बचो गुस्से तो। जे समुंदर च तूफान ना आवे ते ओ भी पिंड दे छप्पड़ अर्ग लगदा। शुकर कर काका तू साढ़े वेले यूनिवर्सिटी नहीं हैगा सी। शुकर तो तुसी मनाओ के थोड़े टाइम च संधु नहीं सी। एक मिनट। हाँ बोले। ना ना उही एक फाल तुझे मीटिंग च कर दा तेनू। की कह रही सी? कुछ नहीं। पहले तू ये दस ये भुला कौन है जिन्हों असी नहीं जानते? भुला भुला कोई नहीं हो बस सामने वाले दसना होता भी जिड्डी चीज तू अपने आप समझ रहा ना एडी है नहीं हो गया। सिमरन सत श्री अकाल की हाल है? वधिया वधिया सत श्री अकाल। सत श्री अकाल जी बहुत वधिया चल रही है। मैनू लगता तू भूंडा दे खखर नू हाथ पा लिया संधू। खर चो जो शायद ना चोया मैनू संधु ना जानी। जिदा पता लगे ना भी तू जगे की भैन है सहु लगे सला डर जा लगी जाता। देखिया फिर किन्ने अड़ब आ मेरे भरा। ओ यही ता डर आ पिछले 6 महीनिया च जट ने 22-23 अड़ब भड़काए। अच्छा मेरे भरावां नाल पंगा लेना जेब च अंगारे पाउण वाली गल है? अग दे अंगारियां नूं तां जट मक्की दे फुल्लां वांगू जगजू। अच्छा फिर भैण नूं की करेगा? भैण लई तां चल ते चवारा पा देंगे। चवारा पाउण लई मेरे भरावां नाल लड़न दी बजाय प्यार नाल गल कर। जो हुकम सरकार। दोस्तों आपां इत्थे पढ़न आउणे आ ना कि लड़न। सो खेड खेडण लई हुंदी है पर जदों मुकाबला बण जाए तां साडा ध्यान खेड च नहीं बल्कि जित हार च हो जांदा। सो ना तक्का करना ते ना तक्का जरना।
बाई जी फोटो मैं नहीं खिंची जी, मैंने तो आप किसी मुंडे ने भेजी सी। जदों अग पिछे वाल मुड़ी ना तो थोड़े हटा तो से चलिया नहीं जाना। जेड़े हथा च सोने दियां मुंदरियां पौन कुरिया ना उस फुट ते पित्तल दा कड़ा भी नहीं हटकना। तू समझदार समझदार शाबाशी। गुरुद्वारे गया मत्था टेकण, जदों आऊ तेरी गल करा दांगे, पर आउणा तां असीं हैगा ही आ। लै आ गया घरे आ, कर गल। सत श्री अकाल वीरे। की हाल है भैणे? तुसीं ना हुण छेती छेती तैयार हो जी, चलो नाले घैंट दे कोट पैंट सवा लो, सारियां दी अखां अड्डियां रहि जाण मेरे भरावां नूं वेख के। छेती छेती आ जाओ पुत्रो, भैण दा विआह है, बथेरे कम्म है। कोई ना बेबे, फिकर ना कर, असीं टाइम नाल आ जांगे। चंगा भैणे, मैं फोन रखदा। मैं चल संधू गल सुन के जाई। गल्लां शाम नूं यार सिमरन अड़ीक दी हो, मसा था मेरे पढ़न दा माहौल बणिया। संधू शाम नूं, शाम नूं। की होया? जग्गा ते कला मिले सी, धमकी दे के गया। सिमरन हुण रिहा नहीं जांदा यार, हुण समां जिहा लंघ नहीं रिहा।
मैं ना करे बीबी ने गल करके ना तेन चुनी चढ़ा के लेना। लाइब्रेरी आ चुप कर। लाइब्रेरी आ तो फिर की आ, बंदा आपके दिल की गल ही कर सकता। यार मैं अपनी होने वाली वाइफ ना गल कर रहा। तेरा दिमाग तो ठीक है, की वाइफ वाइफ लाई है, किसी ने सुन लिया? फिर सुन लिया तो आप डरते हैं, आप सुना देने। हेलो। हाँ भाई, आवाज आ रही है भी मेरी? भाई मैं राजवीर संधु, ते ए आ मेरी होने वाली वाइफ मिसेस संधु। किसी नूं कोई इतराज इधर जोंजे तैनू है? ना भाई जी, मैनू कहदा इतराज जी। देखिया किसी नूं कोई इतराज नहीं, एवं डरी जानी है तू। किन्नी वारी समझाया तैनू, यूनिवर्सिटी सिर्फ दो ही चीजा चलदियां, एक किताबां ते दूजा संधु दा नाम। राजकुड़ी दे भरावां नूं सानूं कहदा भाई मैं तुहानूं कहा सी कुड़ी दे भरावां नूं जरूर तराज होगा, क्यों नहीं होगा तराज? अगों मैनूं कहदा कौन काला कड़ा काला, तुसीं मेरे छड्डती छड्डनियां ते उहदे छड्डो जिहड़ा तुहाडी भैण नूं लै के शरेआम घूमदा। ਬਈ ਐਤਕੀ ਤਾਂ ਵਿਰੋਧੀਆਂ ਨੂੰ ਮੋਕ ਲੱਗੀ ਪਈ ਆ ਇਲੈਕਸ਼ਨ ਚ, ਗਰੇਲ ਗਰੇਲ ਵੀ ਪਈ ਆ ਚਾਰੇ ਪਾਸੇ। ਉਹ ਮੇਰਾ ਨਾ ਬਣਾਈ, ਉਹ ਸਿਮਰਨ ਗੁੱਸਾ ਕਰਦੀ ਆ, ਮੈਂ ਥੋੜੀ ਘੱਟੇ ਕੀਤੀ ਹੋਈ ਅੱਜ ਕੱਲ੍ਹ। ਸੰਧੂ ਤੂੰ ਕੁੜੀ ਨੂੰ ਲੈ ਕੇ ਕੁਝ ਜ਼ਿਆਦਾ ਸੀਰੀਅਸ ਨਹੀਂ ਹੋ ਗਿਆ? ਬਿਲਕੁਲ ਗਰੇਲ ਸਾਹਿਬ, ਉਹ ਵੀ ਮੈਨੂੰ ਲੈ ਕੇ ਇੰਨੀ ਸੀਰੀਅਸ ਆ। ਤੇ ਉਹਦੇ ਘਰਦੇ, ਉਹ ਵੀ ਸੀਰੀਅਸ ਆ? ਸੋਹਣਾ ਸੁਨੱਖਾ ਮੁੰਡਾ ਹੋਣਾ ਚਾਹੀਦਾ ਉਹਨਾਂ ਨੂੰ ਸੀਰੀਅਸ, ਜੇ ਨਹੀਂ ਹੋਣਗੇ ਤਾਂ ਕਰਾ ਲਾਂਗੇ। ਸੰਧੂ ਜੇ ਆ ਸੀਰੀਅਸ ਨਾਨ ਸੀਰੀਅਸ ਵਾਲਾ ਪ੍ਰੋਗਰਾਮ ਇਲੈਕਸ਼ਨ ਤੋਂ ਬਾਅਦ ਕਰ ਲਈਏ ਤਾਂ ਵਧੀਆ ਨਹੀਂ? ਤੈਨੂੰ ਯਾਰ ਨਾਲੋਂ ਪਿਆਰੀ ਇਲੈਕਸ਼ਨ ਹੋ ਗਈ। ਯਾਰ ਨਾਲੋਂ ਪਿਆਰੀ ਤੈਨੂੰ ਕੁੜੀ ਹੋ ਗਈ, ਇਲੈਕਸ਼ਨ ਵਿੱਚ ਵੀ ਤਾਂ ਤੂੰ ਹੀ ਖੜਾ ਕੀਤਾ। ਮਾੜਾ ਕਰਤਾ? ਮਾੜਾ ਨਹੀਂ ਕਰਤਾ ਯਾਰ, ਸਟੈਂਡ ਵੀ ਰੱਖ, ਹੁਣ ਪਿੱਛੇ ਨਹੀਂ ਹਟ ਸਕਦਾ। ਬਾਕੀ ਤੂੰ ਦੇਖ ਲੈ, ਕੁੜੀ ਜਾ ਯਾਰ। ਪਹਿਲਾਂ ਯਾਰ ਫਿਰ ਕੁੜੀ, ਦੋਨੋਂ। ਸੰਧੂ ਤੂੰ ਸਮਝਦਾ ਕਿਉਂ ਨਹੀਂ, ਆਪਾਂ ਉਹਦੇ ਭਰਾਵਾਂ ਨਾਲ ਮੱਥਾ ਲਾਉਣ ਜੋਗੇ ਨਹੀਂ ਹੈਗੇ, ਉਹ ਹੋਰ ਕਿਸਮ ਦੇ ਬੰਦੇ ਆ। ਕਿਸਮ ਤਾਂ ਮੇਰੀ ਵੀ ਹੋਰ ਆ ਗਰੇਆਲਾ, ਸ਼ਾਇਦ ਤੂੰ ਹੀ ਨਹੀਂ ਜਾਣਦਾ, ਜਿੱਦਣ ਭਿੜ ਗਿਆ ਨਾ ਸਾਲੇ ਲੋਕੜ ਬਣ ਬਣ ਕੇ ਸੁਣ ਗਏ। ਉਹ ਗੱਲ ਤਾਂ ਸੁਣ ਲਾ, ਯਾਰੀ ਚ ਬਹਿਸ ਨਹੀਂ, ਮੈਂ ਚੱਲਦਾ। ਦੇਖ ਲਿਆ ਮੈਂ ਕੁਛ ਗਲਤ ਕਿਹਾ ਯਾਰ? ਪਰ ਤੂੰ ਗਰੇਆਲਾ ਚ ਉਹਨੂੰ ਜਾਣਦਾ ਨਹੀਂ, ਤੂੰ ਉਹਨੂੰ ਯੂਨੀਵਰਸਿਟੀ ਚ ਮਿਲਿਆ, ਮੈਂ ਬਚਪਨ ਤੋਂ ਉਹਦੇ ਨਾਲ, ਤੂੰ ਹੈਗਾ ਦੁੱਧ ਦੀ ਛਿੱਟੀ ਵਰਗਾ, ਕਦੇ ਵਿੰਗਾ ਹੋ ਜਾਂਦਾ ਕਦੇ ਸਿੱਧਾ ਹੋ ਜਾਂਦਾ, ਪਰ ਉਹ ਦੁੱਧ ਦੀ ਛਿੱਟੀ ਨਹੀਂ, ਅਬਲਾ ਤਾਂ ਉਹ ਵਿੰਗਾ ਹੁੰਦਾ ਨਹੀਂ। ਜੇ ਕਿਤੇ ਹੋ ਜੇ ਕੋਈ ਮਾਈ ਦਾ ਲਾਲ ਉਹਨੂੰ ਸਿੱਧਾ ਨਹੀਂ ਕਰ ਸਕਦਾ। ਯਾਰ ਮੈਂ ਕਿਹੜਾ ਉਹਨੂੰ ਰੋਕਦਾ, ਟਾਈਮ ਠੀਕ ਨਹੀਂ ਹੈਗਾ, ਮੈਨੂੰ ਪਤਾ ਵੀ ਮੇਰਾ ਬਹੁਤ ਗਲ। ਚੱਲ ਤੂੰ ਬੈਠ, ਉਹਨੂੰ ਮਨਾ ਕੇ ਲਿਆਉਣਾ। ਉਹ ਗੱਲ ਸੁਣ, ਆਉਂਦਾ ਹੋਰ ਤਾਰੂ ਲਈ ਯਾਰ? ਉਹ ਲੈ ਆਊਂਗਾ ਯਾਰ। ਪੰਜ ਕਿਲੋ ਆਟਾ ਹੈਗਾ? ਹੈ
काले नाल मजाक नहीं वीरे, एक वारी कीता सी किसी ने ओ मैं पिछे गया पोजीशन बनाई पोज चाया ਉਹਦਾ ਲਹੂ ਨਿਕਲਿਆ ਕਾਲਾ ਸਾਰੇ ਕਹਿੰਦੇ ਲਹੂ ਕਾਲਾ ਮੈਂ ਕਹਿੰਦਾ ਮੈਂ ਕਾਲਾ ਹੁਣ ਦੱਸ ਬਾਜਰੇ ਦਾ ਲਹਿੰਗਾ ਕਿ ਮੱਕੇ ਦਾ बच के निकल गया बिलकुल वीर जी मैं तो समझाउन गया कि सिमरन साडी भैण है असीं उहनूं फुल्लां वांगू पालिया पर उह ते मेरे पिछे कृपान लैके पै गया जे मैं उत्थों भजदा ना उहने मैनूं मार देना सी मेरे बच्चिया मर गए तो भाई फिकर तो होंगी है ना मैं सब ठीक है ना ओ बेबे असीं सारे ठीक हां तू फिकर ना कर थानू पता है इहदा बापू इहदे सिर ते नहीं है कुड़ी दा ब्याह तुसीं सारे ने रल के करना टाइम ते आ जाइयो पुत ओ बेबे तू फिकर ना कर
ਅਸੀਂ ਤਿੰਨੋ ਟਾਈਮ ਤੇ ਪਹੁੰਚ ਜਾਵਾਂਗੇ। ਅੱਛਾ ਸੰਧੂ ਕਿੱਥੇ ਆ? ਬੇਬੇ ਸੰਧੂ ਵੀ ਇੱਥੇ ਗਿਆ, ਤੂੰ ਘਬਰਾ ਨਾ। ਠੀਕ ਹੈ ਪੁੱਤ, ਜਦੋਂ ਆਏਗਾ ਮੇਰੀ ਗੱਲ ਕਰਾ ਦੇ। ਕੋਈ ਨਾ ਬੇਬੇ, ਜਦੋਂ ਆਉਂਦਾ ਮੈਂ ਗੱਲ ਕਰਾਉਣਾ। ਉਹ ਗਰੇਲਾ ਗਿੱਲ ਆ ਗਿਆ ਪੰਡੋਏ, ਹੁਣੇ ਆਇਆ, ਉਹਨੂੰ ਗੱਛਾ ਬਣਾ। ਇਹਦੇ ਨਾਲ ਤਾਂ ਪਿੰਡ ਹੀ ਠੀਕ ਸੀ। ਬੇਬੇ ਚਾਹ ਦਿੰਦੀ ਟਾਈਮ ਨਾਲ, ਨਾਲ ਪਿੰਨੀਆਂ, ਮੱਕੀ ਦੀ ਰੋਟੀ, ਤੌੜੀ ਵਾਲਾ ਦੁੱਧ, ਫੁੱਲ ਸੇਵਾ ਹੁੰਦੀ ਉੱਥੇ। ਨਾ ਫਿਰ ਕੀ ਹੈ ਜੇ ਤੇਰੀ ਬੇਬੇ ਆ, ਪਿਆਰ ਤਾਂ ਸਾਨੂੰ ਜ਼ਿਆਦਾ ਕਰਦੀ ਆ, ਨਾਲੇ ਜਦੋਂ ਤੇਰੇ ਪਿੰਡ ਜਾਈਦਾ ਨਾ, ਤੇਰੇ ਨਾਲੋਂ ਚਾਰ ਗੁਣਾ ਸੇਵਾ ਆਉਂਦੀ ਆ ਸਾਡੀ। ਕਿਉਂ ਗਰੇਲਾ? ਦਰੁਸਤ। ਨਾਲੇ ਕਾਕਾ ਜੀ, ਚੰਡੀਗੜ੍ਹ ਤੁਸੀਂ ਮੇਰੇ ਕਰਕੇ ਬੈਠੇ ਹੋ। ਉਹ ਬੇਬੇ ਕਹਿੰਦੀ ਹੁੰਦੀ ਆ ਨਾ ਵੀ ਜਿੰਨਾ ਚਿਕ ਮੇਰਾ ਸੰਧੂ ਪੁੱਤ ਬੈਠਾ ਨਾ, ਮੈਨੂੰ ਪ੍ਰਵਾਹ ਨਹੀਂ। ਚੱਲ ਮੇਰਾ ਬੱਗਾ, ਪਿੰਨੀਆਂ ਵੀ ਲਿਆਵਣ। ਮੁੱਕ ਗਈਆਂ। ਹਾਂ ਕੰਗ, ਕਿਵੇਂ ਗੱਲ ਹੁਣ? ਫੋਨ ਤੇ ਕੀ ਦੱਸਾਂ, ਹੌਸਪੀਟਲ ਆ ਜਾ। ਮੈਂ ਪੁੱਛ ਰਿਹਾ ਕੌਣ ਸੀ? ਸੰਧੂ ਮੇਰੀ ਗੱਲ ਸੁਣ, ਸੰਧੂ ਗੱਲ ਸੁਣ। ਹਾਂ ਛੱਡ ਕਮਲ ਨਾ ਮਾਰ, ਸਹੀ ਵਕਤ ਨਹੀਂ। ਹੱਥ ਛੱਡ ਕਰਿਆਲਾ, ਮੇਰੀ ਗੱਲ ਸੁਣ। ਛੱਡ ਸੰਧੂ, ਗੱਲ ਵੱਧ ਚੁੱਕੀ। ਗੱਲ ਤਾਂ ਵੱਧ ਕੇ ਕਰਿਆਲਾ। ਬੋਲਣੇ ਦੀ ਲੋੜ ਨਹੀਂ, ਹੋਰ ਕਹੀ ਗੱਲ ਸਮਝਾ ਦਿੰਦੇ। ਅੱਖ ਚੱਕਦਣ ਫਿਰ ਉਹ ਦੁਬਾਰਾ ਹੱਜੀ ਨੂੰ ਦਬਕਾ ਦਿੰਦੇ। ਅਸਲਾ ਚੱਕੀ ਫਿਰ ਬਥੇਰੇ ਜੁੱਤ ਵਾਲਾ ਹੀ ਚਲਾ ਸਕਦਾ। ਸਜੇ ਵੱਲੋਂ ਯਾਦ ਨਹੀਂ ਕਿਤੇ।
ਇਹਦੇ ਨਾਲ ਹੀ ਉਹਦੀਆਂ ਲੱਤਾਂ ਵੀ ਤੋੜੀਆਂ ਸੀ।
लड़ाइयां ते पढ़ाइयां यूनिवर्सिटी दा इतिहास आ, सोआ चलदा ही रहूगा। पर ये जेड़ी लड़ाई हुई ना, ए प्रधानगी ले नहीं, साड़ी भैन पीछे हुई है। ते संधू नूं कह दे यूनिवर्सिटी ना वड़े जी। मेरे ख्याल में तेन कुछ होर समझाउण दी लोड़ नहीं है। तूड़ी दे कुप च कड़क दे दाणे ना पाल, समझदा है ना? जो काले दे गल पिया तू कित्थे सी? भाई जी मैं उत्थे ही सीगा जी। उत्थे ही सी? सेट हो जाएगा। हाँ जी ठीक हो? डॉक्टर साहब असी घर लेके जा सकते हैं जी, इहदे पैण दा पिया इहनूं ही पुछ लो, उह तां पुछिआ नहीं जो सत्तां ताजियां सी। लै जाओ लै जाओ। चलो कोई ना, लेकिन मर गया। चलो उतार ता दिओ। मोटरसाइकिल से स्टंट करता करता लोटनी खा गया। आ ता डॉक्टर तो प्लास्टर लगा के आया, मैं ब्याह कोई काम ना करना पवे। क्यों करे वाला होर की? नहीं नहीं भैने तू फिक्र ना कर, इतना वेलियां था काम करन असी हैगे आ। कोई एडी नहीं गल नहीं, काम भी करूंगा ते पकड़ा ओ ससी जी। ससी का बापू जी, तुसी कदों काए बगाने पता ने चंगी टकोर कीती लगदी है दी। ਉਹ ਨਹੀਂ ਇਹ ਤਾਂ ਬਸ ਜਦੋਂ ਲੜਾਈ ਲੜੂਈ ਕਰਨੀ ਹੁੰਦੀ ਹੈ ਨਾ ਮੈਨੂੰ ਨਾਲ ਲੈ ਲਿਆ ਕਰੋ, ਮੇਰੇ ਉਹੀ ਹੱਥਾਂ 'ਚ ਖਾਜ ਹੁੰਦੀ ਰਹਿੰਦੀ ਹੈ। ਬੱਚਾ ਆਪਣੀ ਬਿਲਾ ਮੱਕਦੀ, ਨਹੀਂ ਤਾਂ ਤੁਸੀਂ ਉਹੀ ਕਹੀ ਜਾਣਾ। ਉਹ ਲੈ ਲਿਆ ਕਰੋ, ਮੈਂ ਤਕੜਾ ਹਲੇ ਗੱਭਰੂ ਹਾਂ ਤੇਰੇ ਅੱਗੇ। ਬੈਠ ਦੇ ਬਾਪੂ। ਸੁਣੇ ਸੁਣੇ ਹੱਥ ਚੰਨਾ ਲੱਗਦੇ ਨਾ ਚੰਗੇ, ਹੁਣ ਜਦ ਨਵੀ ਨਵੀ ਮਹਿੰਦੀ ਨਾਲੇ ਰੰਗੇ, ਸੁਣੇ ਸੁਣੇ ਹੱਥ ਚ ਨਾ ਲੱਗਦੇ ਨਾ ਚੰਗੇ, ਹੁਣ ਜਦ ਨਵੀ ਨਵੀ ਮਹਿੰਦੀ ਨਾਲੇ ਰੰਗੇ, ਜਿਵੇਂ ਮੰਗਦੀ ਆ ਦਾ ਖਪਟ ਹੋਣੇ ਉਵੇਂ ਆਖਦੀ ਨਾ ਮੇਰ ਲੈ ਦਊਂ, ਹਲੇ ਕੱਚ ਦੀਆਂ ਤੂੜੀਆਂ ਚੜਾ ਲੈ ਸੋਨੇ ਦੀ ਵੰਗ ਫੇਰ ਲੈ ਜਾਊਂ, ਹਲੇ ਕੱਚ ਦੀਆਂ ਤੂੜੀਆਂ ਚੜਾ ਲੈ ਸੋਨੇ ਦੀ ਵੰਗ ਫੇਰ ਲੈ ਜਾਊਂ। ਤੂੰ
मसला यह है कि जग्गा बाई हॉस्पिटल च थोड़ी टेढ़ी गल करके गया से। पहला तो करी नहीं तू गल। ओ यार सही गल कहने लई सही वक्त का होना भी तो जरूरी है। की कह गया तेरा जग्गा बाई? वो कहिंदा संधू नूं समझाओ। संधू उन्हां दे पट्ठे पढ़ता रहा चोरियां। ओ यार पट्ठे नहीं पढ़ता, उन्हां दी भैन नूं मिलता चोरी। चोरियों नहीं शरेआम मिलदा मैं उन्हूं। ओ यार तेरे शरेआम का नतीजा ना गिल ने भुगतिया। इथे तू गलत है गरे वाला। जे संधू जगह तेन भी पेंदे ना हो, मैं तां भी खड़दा। कितने तेरा जग्गा बाई तेन वोटा च सपोर्ट करन दी हामी तां नहीं भर गया? संधू जग्गा बाई ठीक है, ओ उहदी भैण आ। प्यार करदी आ मैनू? जबरदस्ती नहीं करदा मैं उहदी भैण? ओ यार नहीं करदी तेनू प्यार। ये गल ना मैनू जग्गे बाई ने कही, जिस दिन तू काले नू कुटिया ना ते यही गल सिमरन ने मैनू फोन करके कही। मैं तेनू क्यों रोकूंगा यार? तू सीधा दस भी तू चाहना की आ। जग्गा बाई कहिंदा कि जे संधू यूनिवर्सिटी वड़िया तां कम वधूगा। ते मैं भी यही चाहना कि इलेक्शन तक तू यूनिवर्सिटी ना बढ़े। जग्गे दे रोके तां नहीं रुकदा संधू, पर जे तू कहना यूनिवर्सिटी छड्ड मैं चंडीगढ़ भी नहीं पढ़ता। पर एक बारी सिमरन नूं जरूर मिलूंगा मैं। सोहना लग्या ना तेनूं सूट मिल गया ना? गल करनी है मैं तेरे नाल। मैं कोई गल नहीं कर। जे तू इस गलों औखियां भी मैं काले ते मारियां तां तैनूं इह दसवां वी काले ने पहलां गिल ते मारियां सी, ओह वी बिना गल्लों। कुछ भी कहण दी लोड़ नहीं, मैनूं सब पता लग गया तेरे बारे। की पता लग गया तैनूं मेरे बारे, जिहड़ा तूं मेरे नाल गल वी नहीं करनी? हथ छड्ड संधू मेरा, इह हक तूं खो चुक्या। तू राजवीर तों संधू ते कदों आ गई? इह तूं सोच। ਅੱਗੇ ਦੱਸੋ ਕੀ ਹੋਇਆ? ਅੱਗੇ ਕੀ ਹੋਣਾ ਸੀ, ਸਿਮਰਨ ਨੇ ਸੰਧੂ ਨੂੰ ਜਵਾਬ ਦਿੱਤਾ ਤੇ ਸੰਧੂ ਨੇ ਯੂਨੀਵਰਸਿਟੀ ਨੂੰ। ਗਿੱਲ ਤਾਂ ਫਿਰ ਉਹਦੇ ਨਾਲ ਹੀ ਹੋਣਾ ਸੀ ਤੇ ਗਰੇਵਾਲ ਯੂਨੀਵਰਸਿਟੀ ਦਾ ਪ੍ਰਧਾਨ ਬਣ ਗਿਆ। ਰੋਕੋ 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 ਉਹ ਰੋਕੋ, ਹੁਣ ਹੀ ਲਾ ਦੇ ਬ੍ਰੇਕ ਲਾ ਦੇ। ਕੀ ਗੱਲ ਹੋ ਗਈ ਬਾਈ, ਠੀਕ ਹੋ? ਉਹ ਸਾਲਿਓ ਮੇਰਾ ਬਲੈਡਰ ਫਟ ਜੂ, ਪ੍ਰੈਸ਼ਰ ਪੈ ਗਿਆ, ਪਿਸ਼ਾਬ ਕਰਾ ਦੋ। सौखे ना बाई जी? रोक ला रसोई च बड़े का फसना। बाई देखण नूं बापू भी गब्बा ही लगता। बिलकुल ठीक, संधू तो भी गब्बा है। चलो ला लो मैनू। रब कौन है? आ दो तीन बंदे हैगी। लत्त लवा दे थल्ले लाओ जी। आ तां अपना गंद लग रहा नाल पा दे। लोगेरो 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 करी बना बापू। बस बस ठीक है। आ की कराई फिरदा? कुछ नहीं बापू, रात बुलट जे तुटे पे। मैनू सब पता पुत, जेडे तू बुलट तुटे गए। बापू संधू भाई नू पानी लिया काका। चानू भी कह दी जी। बापू संधू भाई किते काम कम गया है। कनाडा चला गया। और ऐदा किदा चल गया कनाडा?
हजे सवेरे ही तो आए थे गिल बाई की शादी तो नाले चार घंटे लगते ने दिल्ली पहुंचे नू हजे दो घंटे हुए ने अंबाला नहीं पुजे होने तेनू बड़ा पता बच गए भाई अज तक मेनू लगता ही बापू कब्बा बहुत बच गए जे हाथ आए लत च भी सरिया पा देना सी खैर छो अगे की होया अगे सिमरन का रिश्ता पक्का हो गया ते खबर संधु नूं पता लग गई पुछेगा नहीं कित्थे चलिया अगे कदे पुछिया जिथे भी चला रहेगा कलेश पाणी चला Thank you.
ਸ਼ੇਰਵਨੀ ਜੀ ਤੈਨੂੰ ਸਮਝਾਇਆ ਸੀ ਪਰ ਤੇਰੇ ਖਾਨੇ ਪਈ ਨਹੀਂ ਨਾ ਕੀ ਸਮਝਾਇਆ ਸੀ ਉਹ ਤੈਨੂੰ ਪਿਆਰ ਨਹੀਂ ਕਰਦੀ ਤੇ ਉਹ ਵੀ ਕਿਸੇ ਦੀ ਭੈਣ ਆ ਜਿਹੜਾ ਕੁਛ ਉਹਨਾਂ ਨੇ ਤੇਰੇ ਨਾਲ ਕੀਤਾ ਉਹਨਾਂ ਦੀ ਜਗ੍ਹਾ ਕੋਈ ਵੀ ਹੁੰਦਾ ਤਾਂ ਆਹੀ ਕਰ ਨਾਲੇ ਥਾਣੇ ਕਚਹਿਰੀਆਂ 'ਚ ਕਦੋਂ ਤੱਕ ਛਡਾਉਂਦੇ ਰਹਾਂਗੇ ਆਪਾਂ ਇੱਕ ਦੂਜੇ ਨੂੰ ਅਹਿਸਾਨ ਕਰਦਾ ਤੂੰ ਦਿਮਾਗ ਖਰਾਬ ਹੋ ਗਿਆ ਇਹਦਾ ਕਿਹੋ ਜਿਹੀਆਂ ਗੱਲਾਂ ਕਰਦਾ ਯਾਰ ਤੂੰ ਅਸੀਂ ਚੱਲਦੇ ਹਾਂ ਗਰਿਆਲਾ ਇਹ ਤੋਂ ਪਹਿਲਾਂ ਆਪਾਂ ਭੁੱਲ ਜਾਈਏ ਕਿ ਇੱਕ ਦੂਜੇ ਦੇ ਯਾਰ ਦੋਸਤ ਆ ਸੰਗ ਗਿੱਲ ਸੰਧੂ ਨਾ ਦਾਰੂ ਪੀ ਕੇ ਗਰਾਰੀ ਫਸਾਉਂਦਾ ਹੁੰਦਾ ਸੀ ਕਹਿੰਦਾ ਉਸੇ ਢਾਬੇ ਤੇ ਰੋਟੀ ਖਾ ਕੇ ਆਉਣੀ ਹੈ ਇੰਨੀ ਦੂਰ ਅਸੀਂ ਵੀ ਕਹਿੰਦੇ ਸੀ ਵੀ ਇੰਨੀ ਦੂਰ ਕਿੱਥੇ ਟਾਲਦਾ ਇੱਥੇ ਹੀ ਆਉਂਦਾ ਸੀ ਚੱਲ ਇੱਥੇ ਕਰ ਲੈ ਸਰਦੇ ਚਲਾ ਜਾਓ ਮੈਨੂੰ ਲਾ ਲਓ ਉਹ ਮੈਨੂੰ ਤਾਂ ਲਾ ਲਓ ਖਸਮੋ ਸੌ ਤੇ ਹੋਏ ਜਾਂਦੇ ਆ ਉਹ ਪਛਾਣੋਗੇ ਕਿਵੇਂ ਫੁੱਫੜ ਨੂੰ ਬਈ ਯਾਰ ਇਹਨਾਂ ਚੋਂ ਤਾਂ ਕੋਈ ਸੰਧੂ ਲੱਗ ਨਹੀਂ ਰਿਹਾ ਯਾਰ ਜੋ ਮਰਜ਼ੀ ਕਰ ਅੱਜ ਆਪਾਂ ਬਸ ਸੰਧੂ ਨੂੰ ਲੱਭਣਾ ਆ ਖੜਾ ਤੁਹਾਡਾ ਪੱਪੜਾ ਕੀ ਚਾਹੁੰਦੇ ਹੋ ਸੰਧੂ ਤੋਂ ਤੈਨੂੰ ਗਲਤਫਹਿਮੀ ਹੋ ਗਈ ਉਹ ਕੰਗ ਬਾਈ ਆਈ ਯਾਰ ਲਾਵਾਂ ਤੱਕ ਮੈਂ ਤੇਰੀ ਵੇਟ ਕਰਾਂਗੀ ਨਹੀਂ ਤਾਂ ਰੱਬ ਦਾ ਪਾਣਾ ਤਾਂ ਮੈਂ ਮੰਨ ਲਊਂਗੀ ਪਰ ਰੂਹ ਦਾ ਰਾਹੀ ਹਮੇਸ਼ਾ ਤੂੰ ਰਹੇਗਾ ਤੇਰੀ ਸਿਮਰਨ ਬਾਪੂ ਕਿਵੇਂ ਆ ਜੀਪ ਚ ਕੇ ਜਹਾਜ਼ ਚ ਜੀਪ ਚ ਉਹ ਬਾਪੂ ਪਹਿਲੀ ਤਾਂ ਨਹੀਂ ਵੇਚਤੀ ਜੇ ਉੱਥੇ ਪਹੁੰਚਦਾ ਤਾਂ ਕਰਦਾ ਵੇਚੀ ਨਾ ਬਾਪੂ ਖੇਤੀ ਕਰਾਂਗੇ ਹੁਣ ਪਟੇ ਨੀ ਕਦੇ ਨੇ ਲੱਭ ਹੀ ਲਿਆ ਭਾਨੇ ਟੈਚੀ ਬੀਬੀ ਨੂੰ ਦੇ ਦੀ ਕਹੀ ਮੈਂ ਸਵੇਰੇ ਆਊ ਨੂੰਹ ਲੈ ਕੇ ਠੀਕ ਆ ਬਾਈ ਸਾਰੀ ਉਮਰ ਗਲਤੀ ਮੈਨੂੰ ਇਹਨਾਂ ਪਿਓ ਪੁੱਤਾਂ ਦੀ ਸਮਝ ਨਹੀਂ ਆਈ ਉਹ ਬੜਾ ਟੱਲੀ ਹੋਏ ਪਏ ਨੇ ਜੀ ਬਹੁਤ ਨੱਚ ਰਹੇ ਨੇ ਤਾਂ ਬਹੁਤ ਚਾਹ ਹੈ ਉਹਨਾਂ ਨੂੰ ਮੇਰੇ ਵਿਆਹ ਦਾ ਅਸਲ ਚ
ਬਹੁਤ ਦੇਰ ਬਾਅਦ ਵਿਆਹ ਹੋਇਆ ਨਾ ਸਾਡੇ ਘਰਾਂ ਚ ਫੁੱਫੜ ਮੂੰਹ ਚ ਰੁਮਾਲ ਪਾ ਕੇ ਵੀਨੂ ਜਾਂਦਾ ਜੀ ਪਤਾ ਨੀ ਕਿਹੜਾ ਸੱਪ ਪੜਨਾ ਉਹਨੇ ਇਸੇ ਕਰਕੇ ਟੱਲੀ ਹੋਏ ਫਿਰਦੇ ਨੇ ਸਾਰੇ ਹੋਰ ਠੀਕ ਹੋ ਜੀ ਹਾਂਜੀ ਬਹੁਤ ਸੋਹਣੇ ਹੋ ਤੁਸੀਂ ਮੇਰੀ ਨਾ ਛੋਟੇ ਹੁੰਦੇ ਸੀ ਤਮੰਨਾ ਸੀ ਕਿ ਮੇਰੀ ਘਰ ਕਰੀਨਾ ਕਪੂਰ ਤੋਂ ਵੀ ਸੋਹਣੀ ਹੋਵੇ ਪੂਰੀ ਹੋ ਗਈ ਤੁਹਾਡਾ ਫੋਨ ਵੱਜ ਰਿਹਾ ਤੁਹਾਡਾ ਹੀ ਹੈ ਜੀ ਦਿਲ ਕੁਛ ਕਰਤਾ ਤੁਸੀਂ ਦਿਲੋ ਕਿਵੇਂ ਕੁੜੀ ਵਿਆਹ ਤੋਂ ਬਾਅਦ ਸਾਰਾ ਕੁਛ ਆਪਣੇ ਘਰ ਵਾਲੇ ਨੂੰ ਸੌਂਪ ਦਿੰਦੀ ਹੈ ਤੁਸੀਂ ਸ਼ਾਮ ਦਾ ਫੋਨ ਚੱਕ ਸਕਦੇ ਹੋ ਨਹੀਂ ਜੀ ਫੋਨ ਹੀ ਤੁਹਾਡਾ ਸੰਧੂ ਮੇਰਾ ਯਾਰ ਹੈ ਸੰਧੂ ਇਹ ਕੈਨੇਡਾ ਗਿਆ ਸੀ ਨਾ ਤੂੰ ਜਹਾਜ਼ ਚੋਂ ਵੀ ਫੋਨ ਕਰੀ ਜਾਂਦਾ ਨਹੀਂ ਨਹੀਂ ਫਿਰ ਕਿੱਥੇ ਤੇਰੇ ਦਰਵਾਜ਼ੇ ਦੇ ਬਾਹਰ ਖੜੇ ਆ ਬਾਹਰ ਆ ਸਰ ਮੇਰੀ ਸਵਾਗਤ ਹੈ ਸਵੇਰ ਮਿਲਾ ਲਈ ਓਏ ਅਸੀਂ ਕਿਹੜਾ ਕਿਤੇ ਲੈ ਕੇ ਚੱਲੇ ਆ ਗੱਲ ਹੀ ਕਰਨੀ ਆ ਤੂੰ ਫੋਨ ਤੇ ਕਰ ਲੈ ਤੂੰ ਚਪੇੜਾ ਨਾ ਖਾਲੀ ਮੈਂ ਤੋ ਗੱਲ ਸੁਣ ਕੇ ਮੁੜ ਜੀ ਮੈਨੂੰ ਪਿਆਰੀ ਬਾਤ ਕਰਦਾ ਮੈਂ ਬਸ ਦੋ ਮਿੰਟ ਚ ਆ ਕੇ ਦੁਬਾਰਾ ਚੱਕਦਾ ਟੂ ਮਿੰਟਸ ਕਿਤੇ ਸੌਣਾ ਜਾਇਓ ਨਾ ਗੁੱਸੇ ਹੋਣ ਨਾ ਕਿਹੜਾ ਕੰਮ ਲੋਟਾ ਜੂ ਗੁੱਸਾ ਨਾ ਕਰ ਕੰਮ ਕਰ ਇਹ ਪਤਾ ਕਰ ਵੀ ਸਿਮਰਨ ਕਿੱਥੇ ਮਿਲੂਗੀ ਨਾ ਹੈ ਝੱਕ ਨਾ ਸੁਹਾਗ ਰਾਤ ਮਨਾ ਲੇਗਾ ਟੋਲੀ ਨਾਲ ਹੁੰਦੀ ਹੈ ਸਿਮਰਨ ਕਿੱਥੇ ਟੋਲੀ ਉਹ ਨਾ ਭਰਾਵਾ ਮੈਂ ਉਹਦੀਆਂ ਕਮੇਟੀਆਂ ਖਾਈ ਬੈਠਾ ਮੈਂ ਨੀ ਉਹਦੇ ਸਾਹਮਣੇ ਜਾਣਾ ਥਾਪੜੇ ਚੜੀ ਜਾਨੀ ਬੰਦੇ ਕੋ ਬੰਦੇ ਦਾ ਦੇਖ ਲੋ ਚੱਲ ਹੁਣ ਗੁੱਸਾ ਸੁੱਕ ਦੇ ਜ਼ਰੂਰੀ ਸੀ ਤੈਨੂੰ ਕੱਢ ਕੇ ਥੋੜੀ ਲੈ ਕੇ ਜਾਣਾ ਵਿਆਹ ਕੇ ਲੈ ਕੇ ਜਾਣਾ ਵਧੀਆ ਹੋਇਆ ਰਾਹ ਰੋਕੀ ਖੜਿਆ ਨਹੀਂ ਤਾਂ ਐਵੇਂ ਤੇਰੇ ਘਰ ਦਾ ਗੇੜਾ ਪੈਣਾ ਸੀ ਕਿਉਂ ਗੱਲ ਥੈਂਕ ਯੂ
ਪਈ ਹੈ ਨਾ ਵੀਰੇ ਹਲੇ ਤਾਂ ਬਚਾ ਸੰਧੂ ਦੇ ਵੀ ਨਹੀਂ ਪਏ ਪਰ ਜਿਹੜੇ ਨਾਲ ਦੇ ਹੁੰਦੇ ਉਹਨਾਂ ਦੇ ਕਨਫਰਮ ਇਹਨੇ ਚੱਕੇ ਨਾਲ ਹੜ ਪਾਈ ਹੈ ਕਦੇ ਉਹ ਧਰਤੀ ਦਾ ਪਾਰ ਹੌਲਾ ਪਰ ਧਿਆਨ ਨਾਲ ਹੋਏ ਨਾਲ ਭੈਣ ਹੈ ਮੇਰੀ ठीक है तू
फड़ूंगा, पहाड़ वांगू खड़ूंगा, किसी दे हिलाया नहीं हिलता। वीर जी मैनू पता तुसी मैनू अपने तो वध के प्यार करते हो, उन्ना ही प्यार मैं राजवीर नू करती हूं। मेरे तो जी नहीं होना इहदे तो बगैर। जदों इहनू पता लग गया तुसी रस्ते च खड़े हो, इह रस्ता बदल भी सकता सी, पर इह मैनू बचा के नहीं विआह के लई जाना चाहुंदा। लहू बहुत उबाले मारदा ना तेरिया नाड़ा च, छे दिया छे मार के हुने ठंडा कर दूं। इनू थले कर ला, बोड़ी दी समेल ना मेरा ब्लड बद जांदा, ते जदों मेरा ब्लड बद जांदा ना मैं बंदा जीव ना बन लेना, जे फिर भी कोई वहम कटना आजा तेरी मां वटे। सही कहना जवाई सानू ए वर्ग ही चाहिए। मिले किताब तेन वे मौत ने